प्रधान जी जेतू रैली की जा रही है, की कहना चाहोगे लंबे अरसे बाद जो अज मेहनत बूट पे? हाँ जी, मैं सूबा प्रेस सकत्र इंद्रपाल सिंह। जो ये पक्का मोर्चा टोल प्लाजा से लग्या, असल जिहड़ा टोल प्लाजा ये लगन तो पहला तो ही विवादा च चल रहा है। इस बाबत आम आदमी की जिहड़ी सरकार हुण बनी आ, इन्हां दे एम पी एम एल ए साहिबान उन्होंने अपना 23 अप्रैल 2018 च पहला धरना लाया इत्थे। ਉਹ ਧਰਨਾ ਉਹਨਾਂ ਦਾ ਰਾਜਨੀਤਿਕ ਹੋ ਨਿਬੜਿਆ, ਉਹਦੇ 'ਚ ਕੋਈ ਹੱਲ ਨਹੀਂ ਨਿਕਲਿਆ। ਉਹਨਾਂ ਨੇ ਲੋਕ ਰੋਹ ਸੀ, ਜੋ ਲੋਕਾਂ ਦਾ ਟੋਲ ਪਲਾਜੇ ਪ੍ਰਤੀ ਗੁੱਸਾ ਸੀ, ਉਹਨਾਂ ਨੂੰ ਵੋਟਾਂ 'ਚ ਤਬਦੀਲ ਕੀਤਾ ਉਹਨਾਂ ਨੇ। ਪਰ ਉਸ ਤੋਂ ਬਾਅਦ ਕਿਸਾਨੀ ਅੰਦੋਲਨ ਚੱਲਿਆ, ਕਿਸਾਨੀ ਅੰਦੋਲਨ ਦੌਰਾਨ ਲਗਭਗ 15 ਕਰੋੜ ਦੀ ਲੁੱਟ 10-11 ਮਹੀਨਿਆਂ ਦੇ ਵਿੱਚ ਇਸ ਟੋਲ ਪਲਾਜੇ 'ਤੇ ਹੋਈ, ਆਮ ਲੋਕਾਂ ਦੀ, ਜਨਤਾ ਦੀ, ਕਿਸਾਨਾਂ ਦੀ ਅਤੇ ਵਪਾਰੀ ਵਰਗ ਦੀ। ਪਰ ਉਸ ਤੋਂ ਬਾਅਦ ਇੱਥੇ ਪੱਕਾ ਮੋਰਚਾ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਸਰਦਾਰ ਬੂਟਾ ਸਿੰਘ ਬੁਰਜਗਿੱਲ ਦੀ ਅਗਵਾਈ ਹੇਠ ਲਾਇਆ ਗਿਆ, ਜੋ ਕਿ ਤਕਰੀਬਨ 9 ਮਹੀਨੇ 15 ਦਿਨ ਚੱਲਿਆ ਅਤੇ ਉਸ ਤੋਂ ਬਾਅਦ ਹੁਣ ਜਿੱਤ ਹੋਈ ਇਸ ਦੀ, ਅਤੇ ਇਹ ਹੁਣ ਅੱਗੇ ਸ਼ਿਫਟ ਹੋ ਕੇ ਮੱਲੀਆਂ ਲੱਗ ਰਿਹਾ ਹੈਗਾ, ਮੱਲੀਆਂ ਤਿਆਰੀ ਹੋ ਗਈ ਹੈ। ਮੋਰਚੇ ਦੌਰਾਨ ਕੋਈ ਔਕੜਾਈ ਹੋ ਗਈ? ਮੋਰਚੇ ਦੌਰਾਨ ਹਨੇਰੀਆਂ, ਝੱਖੜ, ਅੱਤ ਦੀ ਠੰਡ, ਅੱਤ ਦੀ ਗਰਮੀ, ਬਹੁਤ ਸਾਰੀਆਂ ਮੁਸ਼ਕਲਾਂ ਆਈਆਂ। ਜਿਸ ਤਰ੍ਹਾਂ ਕਿਸਾਨੀ ਅੰਦੋਲਨ ਦਿੱਲੀ ਚੱਲਿਆ, ਉੱਥੇ ਔਕੜਾਂ ਆਈਆਂ, ਲਗਭਗ ਉਸੇ ਤਰ੍ਹਾਂ ਦੀਆਂ ਔਕੜਾਂ ਦਾ ਸਾਹਮਣਾ ਇੱਥੇ ਕਿਸਾਨਾਂ ਨੇ, ਜਥੇਬੰਦੀ ਨੇ ਅਤੇ ਆਮ ਲੋਕਾਂ ਨੇ ਕੀਤਾ। ਪਰ ਡਟੇ ਰਹੇ ਅੰਤ ਤੱਕ, ਜਿੱਤ ਤੱਕ, ਅਤੇ ਜਿੱਤ ਤੱਕ ਇਸ ਮੋਰਚੇ ਨੂੰ ਲੈ ਕੇ ਆਏ, ਜਿਸ ਦੀ ਬਦੌਲਤ ਅੱਜ ਇਹ ਵੱਡਾ ਸਮਾਗਮ ਜਿੱਤ ਦੇ ਅਧੀਨ ਰੱਖਿਆ ਗਿਆ ਹੈ। ਕਿਸਾਨ ਭਰਾਵੋ ਤੇ ਭੈਣੋ, ਆਪਾਂ ਲਗਾਤਾਰ 9.5 ਮਹੀਨੇ ਸੰਘਰਸ਼ ਲੜਿਆ, ਇਹ ਸੰਘਰਸ਼ ਲੜ ਕੇ ਜਿੱਤ ਪ੍ਰਾਪਤ ਕੀਤੀ ਆ। 26 ਅਗਸਤ ਨੂੰ 25 ਨੂੰ ਇੱਕ ਪਿੰਡ ਦਾ ਮਸਲਾ ਲੈ ਕੇ ਆਏ ਸੀ ਅਸੀਂ ਦਿਆਲਪੁਰੇ ਦਾ, ਜਿਹੜਾ ਕਿ ਜਲਾਲ ਤੋਂ ਪੈਸੇ ਲੈਂਦੇ ਸੀ, ਦਿਆਲਪੁਰੇ ਦੀ ਪਰਚੀ ਕਰਦੇ ਸੀ। ਇਹਨਾਂ ਨੇ ਸਾਡੇ ਨਾਲ ਗੱਲਬਾਤ ਨਾਲ ਕੀਤੀ, ਅਸੀਂ ਦੂਜੇ ਦਿਨ ਧਰਨੇ ਦਾ ਐਲਾਨ ਕਰਤਾ 26 ਅਗਸਤ ਨੂੰ। ਜਦੋਂ ਅਸੀਂ ਧਰਨੇ ਤੇ ਕਹਿੰਦੇ ਗੱਲਬਾਤ ਕਰ ਲਓ, ਅਸੀਂ ਕਿਹਾ ਚੱਲ 3 ਪਿੰਡ ਕਰ ਦਿਓ ਫਰੀ, ਭਾਈ ਰੂਪਾ ਤੇ ਅਗਲੀਆ। ਇਹ ਕਹਿੰਦੇ 3 ਤਾਂ ਨਹੀਂ ਕਰ ਸਕਦੇ, ਇੱਕ ਕਰ ਦਿੰਦੇ ਸੀਗੇ, ਇੱਕ ਕਰਾਉਣਾ ਨਹੀਂ। ਅਗਲੇ ਦਿਨ ਜਿਹੜੇ ਵੀ ਫਰੋਲਾ ਫਾਲੀ ਕਰੀ ਤਾਂ ਇਹ ਲੱਗੇ ਨਹੀਂ ਗਏ। ਜਦੋਂ ਲਗਾਤਾਰ ਮੀਟਿੰਗਾਂ ਚੱਲੀਆਂ, ਮੀਟਿੰਗ ਡੀਸੀ ਨਾਲ ਹੋਈ, ਐਸ ਡੀ ਨੇ ਆ ਕੇ ਸਾਡੀ ਬਕਰਾਲਤ ਕੀਤੀ, ਕਹਿਣਾ ਤੁਹਾਡਾ ਟੂਲ ਪਲਾਜਾ ਗਲਤ ਹੈ, ਸਾਨੂੰ ਦੱਸੋ ਪ੍ਰਸ਼ਾਸਨ ਨੂੰ ਵੀ ਗਲਤ ਹੈ ਕਿ ਸਹੀ ਆ, ਅਸੀਂ ਗਲਤ ਹੈ, ਟੂਲ ਪਲਾਜਾ ਗਲਤ। ਉੱਥੋਂ ਭਰਾਵੇ ਸਾਰੀ ਫਰੋਆ ਫਾਰੀ ਦਾ ਪਤਾ ਲੱਗ ਗਿਆ ਵੀ ਟੂਲ ਪਲਾਜਾ ਗਲਤ ਲੱਗਿਆ, ਆਪਾਂ ਉੱਥੇ ਸਟੈਂਡ ਲੈ ਲਿਆ ਵੀ ਇਹਨੂੰ ਪਤਾ ਕੇ ਰਹਾਂਗੇ। ਲਗਾਤਾਰ ਚੱਲਦਾ ਪ੍ਰੋਸੈਸ, ਮੀਟਿੰਗਾਂ ਬਹੁਤ ਹੋਈਆਂ। ਇੱਕ ਪਹਿਲਾਂ ਡੀ ਸੀ ਜੀ ਉਹ ਲੱਕੜ ਦਾ ਦੇਣਦਾ ਹੀ ਕਰਦਾ ਕੁਛ ਨਹੀਂ, ਉਸ ਤੋਂ ਬਾਅਦ ਜਦੋਂ ਆਹ ਡੀ ਸੀ ਆਈ ਨਵੀਂ ਕੁੜੀ ਆ, ਉਹਨੇ ਇੱਕ ਦੋ ਮੀਟਿੰਗਾਂ ਸੀ ਇਹਦੇ ਹੱਲ ਵੱਲ ਨੂੰ ਚੱਲ ਗਈ। ਚਲੋ ਪ੍ਰਧਾਨ ਜੀ ਕਹਿੰਦੇ ਕਿ ਸਾਡੇ ਮੁੱਖ ਮੰਤਰੀ ਨਾਲ ਮੀਟਿੰਗ ਕਰੋ, ਮੁੱਖ ਮੰਤਰੀ ਨੇ ਆਉਣਾ ਸੀ ਜੀਤਰੀ ਵਾਲਾ 19 ਜਨਵਰੀ ਨੂੰ, ਸਾਡੀ ਗੱਲ ਚੱਲੀ ਉਹਨਾਂ ਨਾਲ ਵੀ ਜਾਂ ਤਾਂ ਤੁਸੀਂ ਕਰਾਓ ਨੇ, ਆਪਦੇ ਤੌਰ ਤੇ ਕਰ ਲਾਂਗੇ, ਗੱਲ ਜ਼ਰੂਰ ਕਰਨੀ ਆ ਉਹਦੇ ਨਾਲ। ਭਰਾਵੇ ਤੋਂ ਮੁੱਖ ਮੰਤਰੀ ਨੂੰ ਦੱਸਿਆ ਵੀ ਤੂੰ ਵੀ ਇੱਥੇ ਧਰਨਾ ਲਾਇਆ ਸੀ, ਉਹੀ ਟੂਲ ਪਲਾਜਾ, 3 ਤੇਰੇ ਐਮ ਐਲ ਏ ਹੀ ਤੂੰ ਐਮ ਪੀ, ਤੁਸੀਂ ਕਹਿੰਦੇ ਸੀ ਗਲਤ, ਅੱਜ ਵੀ ਗਲਤ ਆ, ਉਹ ਮੰਨਿਆ। ਅੱਜ ਤੁਹਾਨੂੰ ਇੱਥੇ ਡੀ ਸੀ ਐਸ ਡੀ ਸਾਰੇ ਮੌਕਾ ਦੇਖਣ ਆਏ। 23 ਤਰੀਕ ਨੂੰ ਫਿਰ ਮੀਟਿੰਗ ਹੋਈ, ਉਹਦੇ 'ਚ ਮੰਨ ਕੇ ਉਹ ਵੀ ਗਲਤ ਆ, ਆਪਾਂ ਲਿਖ ਕੀ ਲਿਆ ਵੀ ਗਲਤ ਆ, ਐਸ ਡੀ ਦੇ, ਡੀ ਸੀ ਦੇ, ਐਸ ਐਸ ਪੀ ਦੇ, ਤਿੰਨਾਂ ਤਹਿਸੀਲਦਾਰਾਂ ਦੇ ਵਿੱਚੇ ਜਥੇਬੰਦੀ ਦੇ ਵਿੱਚੇ ਉਹ ਪੰਕਤੀ ਦਾ ਫੈਸਲਾ ਜਿਹੜਾ, ਉਹਨਾਂ ਦੇ ਦਸਖਤ ਕਰਾਏ ਵੀ 2 ਮਹੀਨਿਆਂ 'ਚ ਪੱਟ ਲਾਂਗੇ, ਪਰਾਵੇ ਮਹੀਨੇ ਤੱਕ 4 ਹੋ ਗਏ। ਜਦੋਂ ਟੂਲ ਪਲਾਜਾ ਪੱਟਣ 'ਤੇ ਗੱਲ ਆਈ, ਨੋਟੀਫਿਕੇਸ਼ਨ ਜਾਰੀ ਹੋ ਗਿਆ,
ਤਾਂ ਫਿਰ ਮੰਨ ਕੇ ਰੌਣਾ ਹੋ ਗਿਆ ਉੱਥੇ ਸਾਥੀ ਗ੍ਰਾਹਾਂ ਵਾਲਾ ਨੇ ਰੋਕ ਦਿੱਤਾ। ਫਿਰ ਸਿਰਾ ਚੱਲਿਆ ਚੱਲਦਾ ਚੱਲਦਾ ਤੁਹਾਡੇ ਸਿਰਾਥ ਨੂੰ ਫੋਨ ਪਿਆ ਬਣਾਓ ਇਹ ਟੂਲ ਪਲਾਜ਼ਾ ਤੇ ਤੋਂ 5 ਕਿਲੋਮੀਟਰ ਮੰਡੀਆਂ ਵਾਲੇ ਅੱਡੇ ਦੇ ਨਾਲ ਲੱਗਦਾ ਹੈ 15 ਦਿਨ ਹੋ ਗਏ ਕੰਮ ਚੱਲਦੇ ਆਪਾਂ ਇੱਥੋਂ ਇਹ ਟੂਲ ਪਲਾਜ਼ਾ ਪਕਾ ਕੇ ਜਿਹੜਾ ਆਪਣੇ ਜਥੇਬੰਦੀ ਦਾ ਇਤਿਹਾਸ ਆ ਪਹਿਲਾਂ ਵੀ ਰਚੇ ਤੋਂ ਮਨਜੀਤ ਨੇ ਇਹਨੂੰ ਜੇਲ੍ਹ ਤੋਂ ਬਣਾਇਆ ਤੇ ਅੱਜ ਵੀ ਰਚੇ ਜਿਹੜੀ ਗੱਲ ਕਹਿ ਕੇ ਬੈਠੇ ਆ ਕਰਕੇ ਹਟ ਗਏ ਤੁਹਾਡੇ ਪ੍ਰਸ਼ਾਸਨ ਨੂੰ ਪਤਾ ਬਣਾ ਲਏ ਲਗਾਤਾਰ ਲੜੇ ਆ ਲੜਦੇ ਰਹੇ ਆ ਜਿਹੜਾ ਮੋਰਚਾ ਲਾਇਆ ਫਤਿਹ ਕੀਤਾ ਹੈ ਚਾਹੇ ਕੋਈ ਜ਼ਮੀਨਾਂ ਦਾ ਆ ਗਿਆ ਚਾਹੇ ਸਾਡਾ ਪ੍ਰਤੀ ਜ਼ਮੀਨ ਬਚਾਓ ਮੋਰਚਾ ਦਾ ਪਹਿਲਾਂ ਸੀ ਦਾ ਚਾਹੇ ਦੋਹਾਂ ਪਰ ਜ਼ਮੀਨ ਦਾ ਮਸਲਾ ਵੀ ਨਹੀਂ ਆ ਕੇ ਅਨੁਪਾਤ ਤੁਹਾਨੂੰ ਦਿੱਤਾ ਨਾ ਤੁਹਾਨੂੰ ਦੇਵਾਂਗੇ ਸਾਡਾ ਬੈਠਾ ਜ਼ਿਲ੍ਹਾ ਪ੍ਰਧਾਨ ਮਾਨ ਸਾਡਾ ਲਖਮਣ ਸਿੰਘ ਟਾਕਰ ਜੀ ਫਿਰ ਜਿਹੜੇ ਨੇ ਆਪ ਹੀ ਗੋਲੀ ਖਾਧੀ ਉਹਦੇ ਨਾਲ ਪਰ ਕਿਸੇ ਨੂੰ ਕਬਜ਼ਾ ਨਹੀਂ ਕਰਨ ਦਿੱਤਾ ਰਾਏਗੁੜ ਗੁਜਰਾਤ ਪਾਸ ਕੀਤਾ ਸੀ ਪ੍ਰਧਾਨ ਬੂਟਾ ਸਿੰਘ ਜੀ ਦੇ ਪਹਿਲੇ ਦਿਨ ਬਣੇ ਆ ਵੀ ਕਿਸੇ ਕਿਸਾਨ ਦੀ ਜ਼ਮੀਨ ਤੇ ਕਬਜ਼ਾ ਨਹੀਂ ਕਰਨ ਲੈ ਗਏ ਆਰਤੀ ਨੂੰ ਕਿਸੇ ਨੂੰ ਪੰਜ ਕਬਜ਼ਾ ਨਹੀਂ ਕਰਨ ਦੇਵਾਂਗੇ ਨਹੀਂ ਕਰ ਦਿੱਤਾ ਦਹਿਜਨਾਬਾਦ ਸਾਡਾ ਉਹ ਜ਼ਮੀਨ ਬਚਾਓ ਮੋਰਚੇ ਦਾ ਪਹਿਲਾ ਸੀ ਦਾ ਪਿਰਥੀ ਹੋਇਆ ਭਰਾਵੋ ਤੂੰ ਆ ਜੋਧਪੁਰ ਵੀ ਬੜਾ ਆਰਤੀਆਂ ਲੈ ਲਿਆ ਪਰ ਆਪਾਂ ਕਿਸਾਨ ਖੁਦਕਸ਼ੀ ਕਰਕੇ ਆਰਤੀਆਂ ਤੇ ਪਰਚਾ ਦਰਜਾ ਕੈਦ ਉਹਨਾਂ ਨੂੰ ਵੀ ਕਰਾਈ ਆ ਟੱਕਲੀ ਸਿਰਾ ਕੇਸ ਚ ਵੀਰੋ ਦੇ ਖੋਰਸਲ ਚ ਕੈਦ ਇਹਨਾਂ ਨੂੰ ਵੀ ਕਰਾਵਾਂਗੇ ਕੇਸ ਚੱਲਦਾ ਛੱਡਾਂਗੇ ਨੀ ਬੇਸ਼ੱਕ ਪਰਿਵਾਰ ਉਹ ਰਾਜੀ ਬੰਦਾ ਆਰਤੀਆਂ ਕਰ ਗਿਆ ਪਰ ਆਪਾਂ ਨੀ ਕਰਿਆ ਆਪਾਂ ਲੜਦੇ ਆ ਲੜਾਂਗੇ ਨਹੀਂ ਕਿਸੇ ਨੂੰ ਜ਼ਮੀਨ ਚ ਬਲ ਪਿਆ ਜ਼ਮੀਨ ਕਿਸਾਨਾਂ ਦੇ ਕਰਜ਼ੇ ਆ ਇਹਨਾਂ ਕਹਿੰਦਾ ਮੈਂ ਖਿਲਾ ਦਾ ਜਾਤਕਾ ਚਾਰ ਲਾਰੇ ਲਾ ਕੇ ਆਪਣੇ ਥਾਂ ਲਾਉਂਗਾ ਸਰੀਰ ਸਿੱਖ ਦੀ ਖੜੇ ਹੋ ਗਏ ਲੋਕ ਏਕਤਾ ਜਿੰਦਾਬਾਦ।